ਬੋਲੋ ਸਰ ਜੀ ਜੀ ਅਸਲਾਮ ਵਾਲੇਕੁਮ ਜੀ ਮੈਂ ਕੁਛ ਪਹਿਲਵਾਨਾਂ ਦੀ ਸਾਡੇ ਪਾਕਿਸਤਾਨ ਦੇ ਬੜੇ ਅੱਛੇ ਪਹਿਲਵਾਨ ਨੇ ਉਹਨਾਂ ਨੇ ਗੱਲ 'ਚ ਮੈਡਲ ਪਾ ਕੇ ਸੋਸ਼ਲ ਮੀਡੀਆ 'ਤੇ ਦਿੱਤਾ ਸੀ ਅਤੇ ਮੈਂ ਵੀ ਹੁਣ ਆਪਣਾ ਕੋਈ ਛੋਟਾ ਜਿਹਾ ਆਪਣਾ ਛੋਟਾ ਜਿਹਾ ਸਾਸਾ ਹੈ ਜਿਹਦੇ ਵਿੱਚ ਹਾਲੇ ਮੈਂ ਬਿਲਕੁਲ ਆਪਣਾ ਅੱਧਾ ਸਾਸਾ ਲੈ ਕੇ ਆਇਆ ਅਤੇ ਉਹ ਮੈਂ ਸੋਸ਼ਲ ਮੀਡੀਆ 'ਤੇ ਆਪਣੇ ਸੱਜਣਾਂ ਨੂੰ ਵਿਖਾਉਣਾ ਚਾਹੁੰਦਾ ਹੈ ਅਤੇ ਜ਼ਰਾ ਕਿ ਮੈਂ ਹੁਣ ਉੱਧਰ ਲਿਜਾਵਾਂਗਾ ਕੈਮਰਾ ਪਲੀਜ਼ ਇਹ ਮੇਰੇ ਸਾਰੇ ਇੰਟਰਨੈਸ਼ਨਲ ਮੈਡਲ ਹੈ ਇਹ ਜਿੰਨੇ ਵੀ ਹੈਗੇ ਨੇ ਇਹ ਮੇਰੇ ਸਾਰੇ ਇੰਟਰਨੈਸ਼ਨਲ ਮੈਡਲ ਹੈ ਚਾਰ ਗੋਲਡ ਮੈਡਲ ਸੈਫ ਗੇਮ ਦੇ ਗ੍ਰੇਟ ਬ੍ਰਿਟਿਸ਼ ਚੈਲੇਂਜ ਕੱਪ ਦਾ ਗੋਲਡ ਜਿਹੜੇ ਇਹ ਵਾਲੇ ਮੈਡਲ ਨੇ ਇਹ ਮੇਰੇ ਸਾਰੇ ਨੈਸ਼ਨਲ ਦੇ ਨੇ ਪਾਕਿਸਤਾਨ ਨੈਸ਼ਨਲ ਚੈਂਪੀਅਨ ਪਾਕਿਸਤਾਨ ਨੈਸ਼ਨਲ ਚੈਂਪੀਅਨ ਜ਼ਿਆਦਾ ਇਸ ਤੋਂ ਜ਼ਿਆਦਾ ਮੈਡਲ ਹਲੇ ਹੋਰ ਮੇਰੇ ਕੋਲ ਪਏ ਨੇ ਘਰ ਮੈਂ ਮੁਨਾਸਿਬ ਸਮਝਿਆ ਕਹਿੰਦੇ ਕਿ ਚਲੋ ਲੈ ਚੱਲੀਏ ਕਿ ਇਨਸਾਨ ਨੂੰ ਪੂਰਾ ਪਾਕਿਸਤਾਨ ਜਾਣਦਾ ਹੁੰਦਾ ਫਿਲਹਾਲ ਤਾਂ ਮੈਡਲਾਂ ਦੀ ਤਾਂ ਜ਼ਰੂਰਤ ਨਹੀਂ ਹੈ ਜੀ ਚਲੋ ਮੈਂ ਵੀ ਕਿਹਾ ਕਿ ਅੱਜ ਥੋੜ੍ਹਾ ਜਿਹਾ ਕਿਸੇ ਭਰਾਵਾਂ ਨੂੰ ਨਹੀਂ ਪਤਾ ਹੁੰਦਾ ਕਿ ਮੈਂ ਕਿਹਾ ਚਲੋ ਮੈਡਲ ਉਹਨਾਂ ਨੂੰ ਵਹਾ ਦਈਏ ਜ਼ਰਾ ਲਿਆਦਾ ਅੱਜ ਦੀ ਮੇਰੀ ਇਹ ਹੈਗੀ ਜੇ ਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਉਹਨਾਂ ਭਰਾਵਾਂ ਦਾ ਜਿਹੜੇ ਭਰਾ ਲਾਈਕ ਕਰ ਰਹੇ ਨੇ ਅਤੇ ਸ਼ੇਅਰ ਕਰ ਰਹੇ ਜਿਹੜੇ ਸ਼ੇਅਰ ਕਰ ਰਹੇ ਨੇ ਅਤੇ ਮੈਂ ਹੁਣ ਇਹ ਛੋਟੀ ਜਿਹੀ ਵੀਡੀਓ ਐਵੇਂ ਦੋ ਚਾਰ ਮਿੰਟ ਦੀ ਬਣਾ ਕੇ ਚੁੱਕਾਂਗਾ ਅਤੇ ਜੇ ਵੀ ਮੇਰੇ ਭਰਾਵਾਂ ਨੂੰ ਪਸੰਦ ਆਵੇ ਤਾਂ ਵੀ ਜਿਹੜਾ ਸ਼ੇਅਰ ਕਰ ਦੇਣਾ ਅੱਗੇ ਅਤੇ ਤੁਸੀਂ ਇਹ ਵੀਡੀਓ ਜਿਹੜੀਆਂ ਤੁਸੀਂ ਇਹ 6-7 ਵੀਡੀਓ ਤੁਹਾਡੀਆਂ ਪਹਿਲੇ ਵੀ ਅਪਲੋਡ ਹੋਈਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਅਤੇ ਤੁਸੀਂ ਕਿਉਂ ਬਣਾ ਰਹੇ ਹੋ ਯਾਨੀ ਕਿ ਹਜੇ ਤੱਕ ਤੁਹਾਡੀ ਕੋਈ ਤੁਹਾਡੇ ਨਾਲ ਕਿਸੇ ਨੇ ਗੱਲਬਾਤ ਤੁਹਾਡੀ ਕਿਸੇ ਨਾਲ ਨਹੀਂ ਹੋਈ ਕੋਈ ਸੁਣਵਾਈ ਤੁਹਾਡੀ ਕਿਸੇ ਸਪੋਰਟ ਦੇ ਮਹਿਕਮੇ ਦੇ ਬੰਦੇ ਨੇ ਜਾਂ ਕਿ ਤੁਹਾਡੇ ਕਿਸੇ ਸੈਕਟਰੀ ਨੇ ਕਿਸੇ ਨੇ ਤੁਹਾਡੇ ਨਾਲ ਗੱਲ ਕੀਤੀ ਹੈ ਜਾਂ ਨਹੀਂ ਕੀਤੀ ਹਜੇ ਤੱਕ ਨਹੀਂ ਦੇਖੋ ਜੀ ਕਿ ਮੈਨੂੰ ਹਾਲੇ ਫਿਲਹਾਲ ਕਿਸੇ ਨੇ ਰਾਬਤੇ 'ਚ ਨਹੀਂ ਲਿਆ ਲਿਆਦਾ ਕਿਸੇ ਨੇ ਵੀ ਹਾਲੇ ਮੈਨੂੰ ਨਹੀਂ ਕਿਹਾ ਕਿ ਤੁਸੀਂ ਆ ਕੇ ਸਾਡੇ ਨਾਲ ਟੇਬਲ 'ਤੇ ਬਹਿ ਕੇ ਗੱਲ ਕਰੋ ਲਿਆਦਾ ਮੈਂ ਉਸ ਤੋਂ ਪਾਸਾ ਦੰਗਲ ਨੇ ਮੇਰਾ ਹੱਕ ਹੈ ਅਤੇ ਕਈ ਮੇਰੇ ਸੱਜਣ ਕਸੂਰ ਦੇ ਨੇ ਮੇਰੇ ਭਰਾ ਹੈ ਬੜਾ ਅੱਛਾ ਉਹਨੇ ਕੁਝ ਆਪਣੇ ਕਮੈਂਟਸ ਦਿੱਤੇ ਸੀ ਅਤੇ ਮੈਂ ਇਹ ਪੁੱਛਾਂਗਾ ਕਿ ਜੇ ਅਤੇ ਉਹ ਮੁਸਲਮਾਨ ਹੈ ਅਤੇ ਅੱਲਾਹ ਨੂੰ ਹਾਜ਼ਰ ਨਾਜ਼ਰ ਕਰਕੇ ਕਹਿਣ ਦੁਬਾਰਾ ਫਿਰ ਸੋਸ਼ਲ ਮੀਡੀਆ ਆਪਣੀ ਫਿਲਮ ਦੇਣ ਕਿਆ ਮੇਰਾ ਹੱਕ ਨਹੀਂ ਹੈ ਜਿਹੜਾ ਬੰਦਾ ਰੁਸਤਮੇ ਪਾਕਿਸਤਾਨ 18 ਸਾਲ ਰੁਸਤਮੇ ਪਾਕਿਸਤਾਨ ਉਹਨੂੰ ਕੁਆਟਰ ਫਾਈਨਲ ਨਹੀਂ ਲੜਾਇਆ ਜਾਂਦਾ ਉਸ ਤੋਂ ਬਾਅਦ ਇੰਨਾ ਕੁਛ ਜਿਹੜਾ ਬੰਦਾ 18 ਸਾਲ ਰੁਸਤਮੇ ਪਾਕਿਸਤਾਨ ਰੁਸਤਮੇ ਏਸ਼ੀਆ ਰੁਸਤਮੇ ਹਿੰਦੋ ਪਾਕ ਰੁਸਤਮੇ ਹਿੰਦ ਉਹਨੂੰ ਕੁਆਟਰ ਫਾਈਨਲ ਨਹੀਂ ਲੜਾਇਆ ਜਾਂਦਾ ਮਟਰ ਮੋਚੀ ਪਹਿਲਵਾਨ ਜਿਹਨੇ ਅੱਜ ਤੱਕ ਕੋਈ ਟਾਈਟਲ ਨਹੀਂ ਜਿੱਤਿਆ ਉਹਨੂੰ ਕੁਆਟਰ ਫਾਈਨਲ ਲਾਹੌਰ ਟ੍ਰਾਇਲ ਸੀ ਉਹ ਨਹੀਂ ਆਇਆ ਉਹਨੂੰ ਫਿਰ ਕੁਆਟਰ ਫਾਈਨਲ ਦੇ ਵਿੱਚ ਪਾ ਲਿਆ ਕਿਆ ਮੇਰਾ ਹੱਕ ਨਹੀਂ ਹੈਗਾ ਤੇ ਤੁਸੀਂ ਕੁਆਟਰ ਫਾਈਨਲ ਲੜਨ ਤੁਹਾਨੂੰ ਬੁਲਾਇਆ ਉਹਨਾਂ ਨੇ ਕੁਆਟਰ ਫਾਈਨਲ ਨੂੰ ਅਰਸ਼ਦ ਸਾਹਿਬ ਜਿਹੜਾ ਸੈਕਟਰੀ ਹੈ ਸਾਡਾ ਉਹਨਾਂ ਨੇ ਬੁਲਾਇਆ ਉੱਥੇ ਉਹਨੇ ਫਿਰ ਬਕਾਇਦਗੀ ਦੇ ਨਾਲ 2-3 ਦਿਨ ਉੱਥੇ ਮੇਰਾ ਲੜਨ ਕਰਾਇਆ ਹੈ ਕਿ ਭੋਲਾ ਭਾਲਾ ਘੁਲੇਗਾ ਭੋਲੇ ਭਾਲੇ ਦੀ ਕੁਸ਼ਤੀ ਹੈ ਮੈਂ ਡੇਰੇ ਗਾਜ਼ੀ ਖਾਲੇ ਦੀ ਜਗ੍ਹਾ 'ਤੇ ਭੋਲਾ ਭਾਲਾ ਲੜੇਗਾ ਜਿਹਦੇ 'ਚ ਮੈਨੂੰ ਉਹਨਾਂ ਨੇ ਐਗਰੀ ਕੀਤਾ ਕਿ ਲਓ ਜੀ ਤੁਸੀਂ ਕਾਇਮ ਹੋਇਓ ਤੁਸੀਂ ਘੁਲਣਾ ਤੁਹਾਡੀ ਜੋੜ ਨਹੀਂ ਆਇਆ ਉਹ ਸਜਾਦ ਬਚਾਰ ਮੁੰਡਾ ਮੈਂ ਕਿਹਾ ਯਾਰ ਜੋੜ ਦੀ ਕੋਈ ਗੱਲ ਨਹੀਂ ਹੈਗੀ ਹਾਰ ਜਿੱਤ ਦੇ ਇਕੱਲਾ ਦੇ ਅਖਤਿਆਰ 'ਚ ਇੱਜ਼ਤ ਦਿਲੇ ਦਿਲਾਂ ਦੇ ਹੱਥ 'ਚ ਅਤੇ ਹਰ ਬੰਦਾ ਘਰੋਂ ਜਿੱਤ ਨਹੀਂ ਆਉਂਦਾ ਹੈ ਲਿਆਦਾ ਜਿਹਦੇ ਵਿੱਚ ਮੈਨੂੰ ਆਪਣਾ ਕਸੂਰ ਦਾ ਮੇਰਾ ਭਰਾ ਹੈ ਉਹਦਾ ਵੀ ਮੈਨੂੰ ਫੋਨ ਆਇਆ ਲਓ ਜੀ ਭਾਜੀ ਮੁਬਾਰਕ ਹੋਵੇ ਮੈਨੂੰ ਪਤਾ ਲੱਗ ਗਿਆ ਫਰੀਦ ਨੇ ਦੱਸਤਾ ਕਿ ਭੋਲਾ ਭਾਲਾ ਕੁਸ਼ਤੀ ਲੜੇਗਾ ਉਹਨੇ ਮੈਨੂੰ ਮੁਬਾਰਕ ਦਿੱਤੀ ਹੈ ਭਾਜੀ ਤੁਸੀਂ ਕੁਸ਼ਤੀ ਘੁਲ ਰਹੇ ਹੋ ਅਤੇ ਦੁਬਾਰਾ ਜਿਹੜੀ ਉਹਨੇ ਉਹ ਫਿਲਮ ਦੁਬਾਰਾ ਸੋਸ਼ਲ ਮੀਡੀਆ 'ਤੇ ਦਿੱਤੀ ਹੈ ਮੈਨੂੰ ਉਹਦੀ ਫਿਲਮ ਵੇਖ ਕੇ ਬੜਾ ਅਫਸੋਸ ਹੋਇਆ ਜਿਹੜੇ ਅਸਲ ਪਹਿਲਵਾਨ ਨੇ ਫੰਨੇ ਪਹਿਲਵਾਨੀ ਫੰਨੇ ਭਵਾਨੀ ਨਾਲ ਜਿਹੜੇ ਪਿਆਰ ਕਰਦੇ ਨੇ ਜਿਹੜੇ ਬੜੇ ਸਿੰਸੀਅਰ ਹੈ ਸਾਡੀ ਪਹਿਲਵਾਨੀ ਨੂੰ ਉੱਤੇ ਲਿਜਾਣ ਵਾਲੇ ਨੇ ਜਿਹੜੇ ਹਰ ਹਫ਼ਤੇ ਦੰਗਲ ਕਰਾਉਂਦੇ ਨੇ ਉਹਨਾਂ ਦੇ ਮੂੰਹ ਇਹ ਗੱਲ ਅੱਛੀ ਨਹੀਂ ਲੱਗਦੀ ਕਿ ਭੋਲੇ ਭਾਲੇ ਨੂੰ ਨਹੀਂ ਲੜਨਾ ਚਾਹੀਦਾ ਕਿਉਂਕਿ ਇਹ ਹਰ ਪਾਕਿਸਤਾਨੀ ਦਾ ਹੱਕ ਹੈ ਮੈਂ ਪੂਰੀ ਕੋਸ਼ਿਸ਼ ਕਰਾਂਗਾ ਰੁੱਸੇ ਪਾਕਿਸਤਾਨ ਘੁਲਣ ਦੀ ਕੋਈ ਗੱਲ ਨਹੀਂ ਹਾਰ ਜਿੱਤ ਅੱਲਾ ਦੇ ਹੱਥ 'ਚ ਜਿਹੜਾ ਮੈਨੂੰ ਜਿੱਤ ਲਿਆਗਾ ਮੈਂ ਉਹਦੇ ਗੱਲ ਦੇ ਵਿੱਚ ਹਾਰ ਪਾ ਕੇ ਬਾਹਰ ਆ ਜਾਵਾਂਗਾ ਅਤੇ ਇਨਸ਼ਾਅੱਲਾ ਤਾਲਾ ਮੈਂ ਭਰਪੂਰ ਕੋਸ਼ਿਸ਼ ਕਰਾਂਗਾ ਕਿ ਰੁੱਸੇ ਪਾਸਾਂ 'ਚ ਹਿੱਸਾ ਲੈਣ ਦੀ ਮੇਰੀ ਅਪੀਲ ਹੈ ਅਤੇ ਕੋਈ ਵੀ ਬੰਦਾ ਮੈਨੂੰ ਕਹਿ ਦੇਵੇ ਅੱਲਾ ਨੂੰ ਹਾਜ਼ਰ ਨਾਜ਼ਰ ਕਰਕੇ ਕਿ ਮੈਂ ਭਵਾਨ ਨਹੀਂ ਹੈਗਾ ਜਾਂ ਮੈਂ ਲੜ ਨਹੀਂ ਸਕਦਾ ਜਾਂ ਮੈਨੂੰ ਅੱਲਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿ ਦੇਣ ਕਿ ਮੈਨੂੰ ਕਿਸੇ ਨੇ ਇਤਲਾਹ ਕੀਤੀ ਹੈ ਟ੍ਰੈਲਾਂ ਦੀ ਜਾਂ ਕਿਸੇ ਨੇ ਮੈਨੂੰ ਬੁਲਾਇਆ ਹੈ ਜਾਂ ਮੈਨੂੰ ਕਿਸੇ ਨੇ ਦੱਸਿਆ ਹੈ ਲਿਆਦਾ ਉਹ ਸਾਡੇ ਸਾਹਮਣੇ ਬੈਠ ਕੇ ਕਹਿ ਦੇਣ ਲਓ ਜੀ ਭਾਜੀ
ਮੈਂ ਅੱਲਾ ਨੂੰ ਹੱਥ ਨਜ਼ਰ ਕਰਕੇ ਕਹਿਣਾ ਤੈਨੂੰ ਅਸੀਂ ਤਲਾਹ ਦਿੱਤੀ ਸੀ ਤੇ ਅਸੀਂ ਪਿਛਾ ਨਹੀਂ ਜਾਵਾਂਗੇ, ਲਿਹਾਜ਼ਾ ਹੁਣ ਮੈਂ ਪਿਛਾ ਨਹੀਂ ਹਟਾਂਗਾ, ਅੱਲਾ ਦੇ ਹੁਕਮ ਨਾਲ ਮੈਂ ਲੜਾਂਗਾ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ ਰੁਸਤਮ ਪਾਕਿਸਤਾਨ ਦੇ ਵਿੱਚ ਹਿੱਸਾ ਲੈਣ ਦੀ। ਜੇ ਨਾ ਮਿਲਿਆ ਐਸਾ ਕੋਈ ਗੱਲ ਨਹੀਂ, ਫਿਰ ਅਦਾਲਤ ਦੇ ਬੂਹੇ ਖੁੱਲ੍ਹੇ ਨੇ, ਅੱਲਾ ਦੇ ਹੁਕਮ ਨਾਲ ਮੈਂ ਭਰਪੂਰ ਆਪਣਾ ਦੁਆ ਕਰਾਂਗਾ ਕਰਕੇ ਅਤੇ ਅੱਲਾ ਦੇ ਹੁਕਮ ਨਾਲ ਮੈਂ ਰੁਸਤਮ ਪਾਕਿਸਤਾਨ ਦੇ ਵਿੱਚ ਹਿੱਸਾ ਲੈਣ ਦੀ ਭਰਪੂਰ ਕੋਸ਼ਿਸ਼ ਕਰਾਂਗਾ। ਅੱਜ ਤੁਸੀਂ ਖਵਾਜਾ ਸਾਹਿਬ ਨੂੰ ਮਿਲ ਕੇ ਆਏ ਹੋ ਹਾਈ ਕੋਰਟ, ਤੁਸੀਂ ਉਹਨਾਂ ਦਾ ਜੋ ਉਹਨਾਂ ਨੇ ਤੁਹਾਨੂੰ ਇਸਤਕਬਾਲ ਦਿੱਤਾ, ਤੁਹਾਡੀ ਇੱਜ਼ਤ ਅਫਜ਼ਾਈ ਕੀਤੀ ਇਹ ਮੈਡਲ ਵੇਖ ਕੇ, ਸਿਰਫ ਔਰ ਸਿਰਫ ਇਸ ਮੈਡਲਾਂ ਤੋਂ ਪਹਿਲੇ ਤੁਹਾਨੂੰ ਨਹੀਂ ਜਾਣਦੇ ਸੀ, ਇਹ ਮੈਡਲ ਵੇਖ ਕੇ ਜਿਹੜੀ ਉਹਨਾਂ ਨੇ ਤੁਹਾਡੀ ਇੱਜ਼ਤ ਅਫਜ਼ਾਈ ਕੀਤੀ ਹੈ, ਤੁਸੀਂ ਉਹਨਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਕੋਈ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹੋ, ਤੁਸੀਂ ਉੱਥੇ ਜਾ ਕੇ ਅੱਜ ਕੀ ਮਹਿਸੂਸ ਕੀਤਾ? ਮੈਂ ਭਰਪੂਰ ਕਿਸ ਬੜੀ ਗਰਾਈ ਨਾਲ ਮੈਂ ਕਹਿੰਦਾ ਕਿ ਖੋਇਆ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਇੰਨਾ ਪਿਆਰ ਇੰਨੀ ਮੁਹੱਬਤ ਦਿੱਤੀ ਹੈ ਅਤੇ ਅੱਲਾ ਤਾਲਾ ਤੁਹਾਨੂੰ ਜ਼ਿੰਦਗੀ ਔਰ ਤੰਦਰੁਸਤੀ ਦੇਵੇ। ਜਿਹੜੇ ਮੇਰੇ ਭਰਾ ਮੇਰੀ ਵੀਡੀਓ ਸ਼ੇਅਰ ਕਰਦੇ ਪਏ ਨੇ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਜਿਹੜੇ ਮੇਰੇ ਦੋਸਤ ਜਿਨ੍ਹਾਂ ਨੇ ਮੈਨੂੰ ਵੇਖਿਆ ਵੀ ਨਹੀਂ, ਜਿਨ੍ਹਾਂ ਨੂੰ ਮੈਂ ਮਿਲਿਆ ਵੀ ਨਹੀਂ, ਜਿਹੜੇ ਮੇਰੀ ਅੱਗੇ ਸ਼ੇਅਰ ਕਰਦੇ ਨੇ ਫਿਲਮ, ਅਤੇ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹ ਪਾਕਿਸਤਾਨ ਦੀ ਖਾਤਰ ਇੰਨਾ ਕੁਛ ਕੀਤਾ ਹੈ। ਅਸੀਂ ਪਾਕਿਸਤਾਨ ਦੇ ਅੱਲਾ ਦੇ ਹੁਕਮ ਨਾਲ ਬੜੇ ਝੰਡੇ ਲਾਏ ਨੇ, ਝੰਡਾ ਬੁਲੰਦ ਕੀਤਾ ਹੈ, ਅਤੇ ਮੈਂ ਇਹ ਕਹਾਂਗਾ ਜੇ ਸਾਡੇ ਨਾਲ ਇੰਝ ਹੋ ਰਿਹਾ ਤਾਂ ਆਮ ਭਵਾਨ ਨਾਲ ਕੀ ਹੁੰਦਾ ਹੈਗਾ, ਸਾਡੇ ਨਾਲ ਇੰਝ ਹੋ ਰਿਹਾ ਤਾਂ ਆਮ ਪਹਿਲਵਾਨਾਂ ਨਾਲ ਕੀ ਹੁੰਦਾ ਹੈਗਾ। ਅਤੇ ਮੈਂ ਇਹ ਕਹਾਂਗਾ ਕਿ ਜੇ ਇਸ ਤਰ੍ਹਾਂ ਰਿਹਾ ਤਾਂ ਫੰਨੇ ਪਹਿਲਵਾਨੀ ਬਿਲਕੁਲ ਖਤਮ ਹੋ ਜਾਏਗੀ, ਕਿ ਜਿਹੜੇ ਪਹਿਲਵਾਨ ਨਹੀਂ ਵੀ ਹਿੱਸਾ ਲੈ, ਜਿਨ੍ਹਾਂ ਨੇ ਜਿਸ ਪਹਿਲਵਾਨਾਂ ਨੇ ਕਿਹਾ ਸੀ ਕਿ ਸਾਨੂੰ ਟਾਈਮ ਦਿਓ, ਮੈਂ ਇਹ ਕਹਾਂਗਾ ਪੂਰੇ ਪਾਕਿਸਤਾਨ ਦੇ ਸ਼ੇਰ ਪਹਿਲਵਾਨ ਜਿੰਨੇ ਵੀ ਆਏ ਸਾਰੇ ਹਿੱਸਾ ਲੈਣ, ਉਹਨਾਂ ਚੋਂ ਜਿਹੜਾ ਜਿੱਥੇ ਰੁਸਤਮ ਪਾਕਿਸਤਾਨ ਬਣੇ ਮਜ਼ਾ ਆਵੇ, ਪਤਾ ਲੱਗੇ ਕਿ ਸਾਰੇ ਪਾਕਿਸਤਾਨ ਨੂੰ ਜਿੱਥੇ ਰੁਸਤਮ ਪਾਕਿਸਤਾਨ ਬਣਿਆ ਹੈ। ਇਹ ਚੋਰੀ ਚੋਰੀ ਸਾਡਾ ਤੋਂ ਹੋ ਕੇ ਨਿਕਲਦੇ ਰੁਸਤਮ ਪਾਕਿਸਤਾਨ ਦੰਗਲ ਕਰਵਾ ਦਈਏ, ਬਾਕੀ ਨਹੀਂ, ਇਹ ਨਾਮੁਮਕਿਨ ਹੈ। ਅਤੇ ਸਾਰੇ ਦੋਸਤ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰਨ, ਇਹ ਦੇਖ ਲਵੋ ਇਹ ਗੋਲਡ ਮੈਡਲ ਨੇ, ਇਹ ਸਿਲਵਰ ਮੈਡਲ ਨੇ, ਸਾਰਾ ਪਾਕਿਸਤਾਨ ਦੇ ਸਾਸੇ ਨੇ ਪੂਰੇ ਵਰਲਡ ਚੋਂ ਜਿਹੜੇ ਲੈ ਕੇ ਆਏ ਹੋਏ ਨੇ, ਅਤੇ ਸਾਰੇ ਦੋਸਤ ਜ਼ਿਆਦਾ ਤੋਂ ਜ਼ਿਆਦਾ ਇਹ ਵੀਡੀਓ ਨੂੰ ਸ਼ੇਅਰ ਕਰਨ, ਅਤੇ ਇੰਟਰਨੈਸ਼ਨਲ ਭਵਾਨ ਯਾਨੀ ਕਿ ਜਿਹੜੇ ਇੰਡੀਆ ਦੇ ਸਭ ਤੋਂ ਜ਼ਿਆਦਾ ਭਵਾਨ ਪਾਏ ਜਾਂਦੇ ਨੇ, ਤੁਸੀਂ ਉਹਨਾਂ ਨੂੰ ਜਿਹਨਾਂ ਨਾਲ ਤੁਸੀਂ ਕੁਸ਼ਤੀ ਲੜੀ ਹੋ ਸਕਦਾ ਸੋਸ਼ਲ ਮੀਡੀਆ ਦੇ ਤੁਹਾਨੂੰ ਵੇਖਦੇ ਹੋ। ਇੰਡੀਆ ਦੇ ਵਿੱਚ ਬੜੇ ਬੜੇ ਅੱਛੇ ਪਹਿਲਵਾਨ ਨੇ, ਪਲਵਿੰਦਰ ਦੁਮਛੜੀ, ਪਲਵਿੰਦਰ ਚੀਮਾ, ਰਾਜੂ ਤੋਮਰ, ਗੁਰਦੇਵ, ਇਹ ਉਹ ਭਵਾਨ ਨੇ ਜਿਹੜੇ ਟੌਪ ਦੇ ਭਵਾਨ ਹੋਏ ਨੇ, ਰੁਸਤਮ ਹਿੰਦ ਭਵਾਨ ਨੇ ਹੈ, ਜਿਨ੍ਹਾਂ ਦੇ ਸੈਫ ਗੇਮ ਦੇ, ਕਾਮਨਵੈਲਥ ਦੇ, ਏਸ਼ੀਆ ਦੇ ਮੈਡਲ, ਕਾਮਨਵੈਲਥ ਦੇ ਗੋਲਡ ਮੈਡਲ, ਇਹ ਸਾਰੇ ਬੜੇ ਅੱਛੇ ਰੈਸਲਰ ਨੇ, ਸਾਰਿਆਂ ਨੇ ਮੇਰੀਆਂ ਮੁਕਾਬਲੇ ਹੋਏ ਨੇ। ਅੱਲਾ ਦੇ ਹੁਕਮ ਨਾਲ ਕਿ ਮੈਂ ਇਹ ਚਾਹੁੰਦਾ ਹੈ ਕਿ ਸਾਡੇ ਪਾਕਿਸਤਾਨ ਦੇ ਜਿੰਨੇ ਵੀ ਭਵਾਨ ਨੇ ਜਿਨ੍ਹਾਂ ਨੂੰ ਚਾਂਸ ਨਹੀਂ ਮਿਲਿਆ, ਸੈਕਟਰੀ ਦਾ ਕੰਮ ਹੁੰਦਾ ਕਿ ਹਰ ਭਵਾਨ ਨੂੰ ਰੋਕ ਕੇ ਉਹਨੂੰ ਪੁੱਛੇ ਯਾਰ ਤੂੰ ਲੜਨਾ ਹੈ, ਉਹ ਕਵੇ ਨਹੀਂ ਲੜਨਾ, ਫਿਰ ਠੀਕ ਹੈ, ਜੋ ਕਵੇ ਮੈਨੂੰ ਟਾਈਮ ਦਿਓ, ਟਾਈਮ ਦੇ ਕੇ ਪੂਰੇ ਪਾਕਿਸਤਾਨ ਦੇ ਭਵਾਨਾਂ ਨੂੰ ਹਿੱਸਾ ਲਿਆ ਲੈਣਾ ਚਾਹੀਦਾ ਹੈ। ਉਹਨਾਂ ਦੇ ਵਿੱਚੋਂ ਜਿਹੜਾ ਰੁਸਤਮ ਪਾਕਿਸਤਾਨ ਬਣੇ ਉਹਨੂੰ ਕਹਿੰਦੇ ਨੇ ਰੁਸਤਮ ਪਾਕਿਸਤਾਨ। ਤੇ ਜ਼ਿਆਦਾ ਤੋਂ ਜ਼ਿਆਦਾ ਸਾਰੇ ਦੋਸਤ ਇਸ ਵੀਡੀਓ ਨੂੰ ਸ਼ੇਅਰ ਕਰ ਦੇਣ, ਇੱਕ ਵਾਰੀ ਤੁਸੀਂ ਵੀ ਕਹਿ ਦਿਓ। ਜ਼ਿਆਦਾ ਤੋਂ ਜ਼ਿਆਦਾ ਭਾਈਜਾਨ ਜਿੰਨੇ ਮੇਰੇ ਭਰਾ ਸੋਸ਼ਲ ਮੀਡੀਆ ਵੇਖਦੇ ਨੇ, ਜਿਨ੍ਹਾਂ ਨੂੰ ਮੈਂ ਕਦੀ ਨਹੀਂ ਵੀ ਮਿਲਿਆ, ਜਿਨ੍ਹਾਂ ਨੇ ਨਾਮ ਮੇਰਾ ਸੁਣਿਆ ਹੈ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਵੀਡੀਓ, ਤੁਹਾਡੀ ਮਿਹਰਬਾਨੀ। ਤੇ ਪਾਕਿਸਤਾਨ ਦਾ ਇੱਕ ਨਾਰਾ ਲਾ ਦੇ, ਨਾਰੇ ਤਕਬੀਰ ਅੱਲਾਹ ਅਕਬਰ, ਪਾਕਿਸਤਾਨ ਰਸਾਲਤ ਯਾ ਰਸੂਲ ਅੱਲਾਹ, ਪਾਕਿਸਤਾਨ ਜ਼ਿੰਦਾਬਾਦ ਜ਼ਿੰਦਾਬਾਦ, ਰੁਸਤਮ ਪਾਕਿਸਤਾਨ ਦੰਗਲ ਮੈਂ ਲੜਾਂਗਾ, ਅੱਲਾ ਦੇ ਹੁਕਮ ਨਾਲ ਲੜਾਂਗਾ, ਜਿਨ੍ਹਾਂ ਦੀ ਹੋਰ ਵੀ ਖੁਆਇਸ਼ ਹੈਗੀ ਹੈ ਉਹ ਵੀ ਪਹਿਲਵਾਨ ਲੜਨਗੇ ਇਨਸ਼ਾਅੱਲਾ। ਇਨਸ਼ਾਅੱਲਾ ਤਾਲਾ ਸਾਰੇ ਭਵਾਨਾਂ ਨੂੰ ਹਿੱਸਾ ਲੈਣਾ ਚਾਹੀਦਾ ਹੈ, ਸਾਰਿਆਂ ਨੂੰ ਲੜਨਾ ਚਾਹੀਦਾ ਹਿੱਸਾ, ਜਿਹੜੇ ਨਹੀਂ ਲੜੇ ਤੇ ਉਹਨਾਂ ਚੋਂ ਜਿਹੜਾ ਰੁਸਤਮ ਰੁਸਤਮ ਬਣੇ ਅਸਲ ਰੁਸਤਮ ਪਾਕਿਸਤਾਨ ਉਹ ਹੋਏਗਾ।